of the biggest bike meet I'm going right now. And hello guys, welcome back to my channel. My name is Inder. ਅੱਜ ਦਾ vlog ਹੈਗਾ bike meet. So probably one of the biggest bike meet I'm going right now. And ਇਹ bike meet ਹੈਗਾ Moto Social ਵੱਲੋਂ, ਜੋ ਕਿ ਬਹੁਤ ਹੀ ਜ਼ਿਆਦਾ ਯਾਰ ਲਾਈਕ ਬਿਗ ਕਮਿਊਨਿਟੀ ਹੈ ਇੱਕ ਹਿਸਾਬ ਦੀ। ਮੈਂ ਤੁਹਾਨੂੰ ਕਹਾਂ ਤੇ ਬਾਈਕ ਮੀਟ ਦੀ ਕੈਨੇਡਾ ਦੇ ਵਿੱਚ, ਔਰ ਪ੍ਰੋਬਬਲੀ ਕੈਨੇਡਾ ਤੇ USA ਦੇ ਵਿੱਚ ਵੀ ਹੈਗੀ ਆ। ਐਂਡ ਇਹ ਬਾਈਕ ਮੀਟ ਹੋ ਰਿਹਾ ਆਟਵਾ ਤੇ ਮੌਂਟਰੀਅਲ, ਆਟਵਾ ਤੇ ਮੌਂਟਰੀਅਲ ਇਹਨਾਂ ਨੇ ਆਪਦਾ ਮੈਂਸ਼ਨ ਕੀਤਾ ਹੋਇਆ ਪੇਜ ਦੇ ਉੱਤੇ, ਪਰ ਨਹੀਂ ਉਹ ਹੈਗਾ। ਬਟ ਇਹ ਹੈਗਾ ਗੈਟ ਨਿਊ ਤੇ ਆਟਵਾ ਦੇ ਵਿੱਚ, ਪ੍ਰੋਬਬਲੀ ਜਿਵੇਂ ਕਹਿ ਦਈਏ ਕਿਊਬਿਕ ਤੇ ਆਟਵਾ ਦੀ ਕਿਊਬਿਕ ਤੇ ਓਨਟਾਰੀਓ ਦੀ ਬਾਰਡਰ ਤੇ, ਮਤਲਬ ਕਹਿਣ ਦਾ ਮਤਲਬ ਆ। ਸੋ ਬਾਈਕ ਆਪਣੀ ਰੈਡੀ ਹੋ ਗਈ ਹੈ। ਮੈਂ ਆਲਰੇਡੀ ਬਹੁਤ ਜ਼ਿਆਦਾ ਲੇਟ ਆ, ਮੇਰੇ ਕੋਲ ਸਿਰਫ 5-7 ਮਿੰਟ ਆ ਬਾਈਕ ਨੂੰ ਕਲੀਨ ਕਰਨ ਦੇ। ਮੈਂ ਸੋਚਿਆ ਕਿ ਉਹਨਾਂ ਜਲਦੀ ਤੁਹਾਨੂੰ ਇੱਕ ਜਲਦੀ ਮੈਂ ਬਾਈਕ ਨੂੰ ਕਲੀਨ ਵੀ ਕਰ ਲਾਂ, ਕਲੀਨ ਕਰਕੇ ਸਟਾਰਟ ਕਰਕੇ ਤੇ ਆਪਾਂ ਟਾਈਮ ਸਿਰ ਇੱਥੋਂ ਨਿਕਲੀਏ, ਕਿਉਂਕਿ ਯਾਰ ਦੋਸਤ ਉੱਥੇ 11:40 ਤੇ ਪਹੁੰਚ ਜਾਣਗੇ। ਐਟ ਦਾ ਮੋਮੈਂਟ ਟਾਈਮ ਹੋਇਆ 11:30, ਮੇਰੇ ਕੋਲ ਸਿਰਫ 10 ਮਿੰਟ ਆ। 10 ਮਿੰਟ 'ਚ ਮੈਂ ਬਾਈਕ ਕਲੀਨ ਕਰਨੀ ਹੈ, ਕਲੀਨ ਕਰਕੇ ਜਲਦੀ ਇੱਥੋਂ ਨਿਕਲਣਾ। सो लेट्स गो गाइस, चलिए। ऑलरेडी बहुत लेट हो चुके हैं। You got the tires? No. Bro! Be safe, okay? Don't worry. Yeah. ਸੋ ਗੈਸ 'ਤੇ ਰੁਕੇ ਸੀ ਥੋੜ੍ਹੀ ਦੇਰ ਲਈ। ਐਕਚੁਅਲੀ ਉਹ ਸਾਹਮਣੇ ਸਾਰੇ ਸੁੱਤੇ ਖੜੇ ਆ, ਮੈਂ ਸੋਚਿਆ ਕਿ ਉਹਨਾਂ ਗੈਸ ਭਰਾ ਲਾਂ ਢਿੱਲ ਦੇਣ। ਐਕਚੁਅਲੀ ਸਾਰੇ ਗਲਤ ਰਾਹ 'ਤੇ ਜਾਈ ਜਾਂਦੇ ਆ, ਸਾਰੇ ਗਲਤ ਰਾਹ ਜਾਈ ਜਾਂਦੇ ਆ। ਸੋ ਪ੍ਰੋਬਬਲੀ ਸਾਰੀ ਰੈਡੀ ਆ, ਉਹ ਖੜੇ ਸਾਰੇ। ਐਂਡ ਮਜ਼ਾ ਤਾਂ ਆਇਆ, ਬਹੁਤ ਮਜ਼ਾ ਆਇਆ ਰਾਈਡ 'ਤੇ, ਬਹੁਤ ਜ਼ਿਆਦਾ ਮਜ਼ਾ ਆਇਆ। ਐਂਡ ਯਾਰ ਇਹ ਨਾ ਮੈਂ ਇਹਨਾਂ ਨੂੰ ਕਿਹਾ ਸੀ ਤੁਸੀਂ ਉਹ ਰਾਹ 'ਤੇ ਚੱਲ ਵੜੋ, ਆਪਾਂ ਲੇਟ ਹੋ ਜਾਵਾਂਗੇ। ਹੁਣ ਆਲਮੋਸਟ 48 ਮਿੰਟ ਦੀ ਤਾਂ ਇਹਨਾਂ ਨੇ ਪਹਿਲਾਂ ਇੱਧਰੋਂ ਰਾਈਡ ਕੀਤੀ ਆ, ਠੀਕ ਆ। ਹੁਣ 1 ਆਵਰ ਦੀ ਇੱਧਰੋਂ ਕਰਨ, ਮਤਲਬ ਪ੍ਰੋਬਬਲੀ 2 ਘੰਟੇ ਲੱਗ ਗਏ ਸਾਨੂੰ। ਕਿਤੇ ਸਾਨੂੰ ਵੀ 1.5 ਘੰਟੇ 'ਚ ਪਹੁੰਚ ਜਾਂਦੇ।
ਪਹੁੰਚ ਗਿਆ ਸੀ ਇੱਥੇ ਐਂਡ ਬ్రో ਅਮੇਜ਼ਿੰਗ ਯਾਰ ਅਮੇਜ਼ਿੰਗ ਕਿਆ ਬਾਈਕਸ ਹੁਣ ਬਾਈਕਸ ਦਿਖਾਉਣਾ ਮੈਂ ਗੱਲੀ ਸੋ ਆਪਣਾ ਗਰੁੱਪ ਐਂਡ ਥੋੜ੍ਹੀ ਬਹੁਤ ਬਾਈਕਸ ਉਧਰਲੀ ਸਾਈਡ ਆ ਰਹੀਆਂ ਨੇ ਹੋਰ ਆਈ ਜਾਂਦੀਆਂ ਨੇ ਹਜੇ ਫਿਲਹਾਲ ਇੱਧਰ ਹੀ ਥੋੜ੍ਹੀ ਬਹੁਤ ਬਾਈਕਸ ਖੜੀਆਂ ਨੇ ਆਲਮੋਸਟ 3 ਵਜੇ ਤੱਕ ਇਹ ਪੂਰਾ 100% ਫੁੱਲ ਹੋ ਜਾਣਾ ਮੋਰ ਦੈਨ 100 ਬਾਈਕਰਸ ਹੋਣੇ ਆ ਮੋਰ ਦੈਨ 100 ਬਾਈਕਰਸ ਜਿੰਨਾ ਮੈਨੂੰ ਲੱਗਦਾ ਕਿ 100 ਬਾਈਕਰਸ ਤਾਂ ਹੋਣੇ ਆ ਬਟ ਯਾਰ ਰੀਅਲੀ ਮਜ਼ਾ ਆ ਗਿਆ ਬਟ ਚਲੋ ਸਟੋਰੀ ਵਗੈਰਾ ਪਾ ਦਈਏ ਇੰਸਟਾਗ੍ਰਾਮ 'ਤੇ ਇੱਕ ਸੀਵੀਆਰ ਦੇਖੀ ਸੀ ਮੈਂ ਆਪਣੇ ਨਾਲ ਦੀ ਉਹ ਆਈ ਥਿੰਕ ਸੋ ਪਤਾ ਨਹੀਂ ਕਿੱਧਰ ਗਈ ਇੱਥੇ ਕਿਤੇ ਖੜੀ ਹੋਣੀ ਆ ਉਹ ਇੱਥੇ ਦੇਖੀ ਸੀ ਕਿਤੇ ਆਈ ਸੋ ਚਲੋ ਇਟਸ ਓਕੇ ਕੋਈ ਨਾ ਸਟਰੀਟ ਬਾਈਕ ਆਓ ਉਹ ਪਿਆਰੀ ਬਾਈਕ ਆ ਐਂਡ ਕਾਫੀ ਬਾਈਕਸ ਹੁਣ ਆ ਰਹੀਆਂ ਨੇ ਹੋਰ ਆ ਰਹੀਆਂ ਰੀਅਲੀ ਅਮੇਜ਼ਿੰਗ ਬਾਈਕਸ ਆ ਮੈਂ ਐਕਚੁਅਲੀ ਮੋਟੋ ਸੋਸ਼ਲ ਅਟੈਂਡ ਕਰਨਾ ਚਾਹੁੰਦਾ ਸੀ ਲਾਈਕ ਇਸ ਸੀਜ਼ਨ ਦੇ ਵਿੱਚ ਮੈਨੂੰ ਐਸੀ ਆ ਇਹਨਾਂ ਦਾ ਨਾ ਫੰਕਸ਼ਨ ਅਟੈਂਡ ਕਰਨਾ ਹੀ ਕਰਨਾ ਤਾਂ ਤੁਹਾਡੇ ਸਾਰਿਆਂ ਦੀ ਪਿਆਰੀ ਹਾਇਆਬੂਸਾ ਆ ਗਈ ਆ ਜੋ ਕਿ ਮੇਰੀ ਫੇਵਰੇਟ ਆ ਮੈਨੂੰ ਬਹੁਤ ਪਸੰਦ ਆ ਬਲੈਕ ਕਲਰ ਨਿਊ ਮਾਡਲ ਐਂਡ ਓਲਡ ਮਾਡਲ ਸੋ ਕਾਫੀ ਹੋਰ ਵੀ ਬਾਈਕਸ ਆਈਆਂ ਨੇ ਉਧਰਲੀ ਸਾਈਡ ਆਪਾਂ ਦੇਖ ਕੇ ਆਉਂਦੇ ਆ ਹੁਣੀ ਸੋ ਇੱਕ ਤਾਂ ਖੜੀ MT-09 ਬਈ ਆਈ ਥਿੰਕ SP ਆ ਓਕੇ ਕ੍ਰੇਜ਼ੀ R7 6R the same bike Just the but with the Akrapovic and no wings and anything. He got the same the visor. No, not the same one. I have the different one. yeah. But definitely it's beautiful. ਸੋ ਚੱਲਦੇ ਹਾਂ ਪਹਿਲਾਂ ਕੈਨੇਡੀਅਨ ਟਾਇਰ What's up, guy? ਕੀ ਹਾਲ ਚਾਲ? Right now? No. I came here like half an hour later here. ਹੋਰ ਕਿੱਦਾਂ? ਨਹੀਂ ਵੈਸੇ like we're gonna go and just eat something. I don't know. We're gonna go and eat something. Yeah, I'm trying to figure that out too. I don't know what we're doing right now. I think we might get food. Yeah. Because we came, these guys are hungry right now, bro. These guys are gonna eat something, man. Yeah, the line's really long. Bro, it's too much, bro. We are going to somewhere. We're gonna go and eat something, and then we're gonna come back. Okay, but I'll see you in a bit. Catch you in. Yeah. ਬਾਈਕ ਕਿੱਥੇ ਖੜੀ ਇੱਥੇ? ਓਕੇ ਮੈਂ ਦੇਖੀ ਸੀ ਬਾਈਕ ਹਾਂ ਮੈਂ ਕਿਹਾ ਸੀ ਮੈਂ ਬਾਈਕ ਤਾਂ ਉਹ ਖੜੀ ਉੱਧਰ ਸਾਈਡ ਪਹਿਲਾਂ ਮੈਨੂੰ ਲਾਈਕ ਮੈਂ ਪਹਿਲਾਂ ਧਿਆਨ ਜਿਹਾ ਦਿੱਤਾ ਮੈਂ ਕਿਹਾ ਯਾਰ ਬਾਈਕ ਜਿੱਥੇ ਦੇਖੀ ਆ ਜਾਣ ਪਛਾਣ ਦੀ ਲੱਗ ਰਹੀ ਆ ਇਹ ਮੈਂ ਕਿਹਾ ਯਾਰ ਮੈਂ ਕਿਹਾ ਨਾ ਮੈਨੂੰ ਲੱਗਿਆ ਸੀ ਮੈਂ ਕਿਹਾ ਅਰਚਿਤ ਹੋਣਾ ਸ਼ਾਇਦ ਨਾ ਮੈਂ ਕਿਹਾ ਨਾ ਮੈਂ ਕਿਹਾ ਨਹੀਂ ਉਹ ਤਾਂ ਰਾਈਡਿੰਗ ਗੇਅਰ 'ਚ ਪਾ ਕੇ ਆਊਗਾ ਇਹ ਤਾਂ ਨੋਰਮਲ ਜੀ ਮਤਲਬ ਕਿ ਜੈਕਟ ਜੀ ਉਹ ਪਾਇਆ ਨਾ ਹਾਂ ਦੈਟਸ ਵਾਈ ਆ ਬੜੀ ਸੋਹਣੀ ਆ BMW ਮੈਨੂੰ ਬੜੀ ਪਿਆਰੀ ਲੱਗੀ ਹਾਂ ਬਹੁਤ ਪਿਆਰੀ BMW ਆ ਹੈਂ सस्ती में बेच रहा ਕਿੰਨੇ ਦੀ सस्ती है ਆਲਮੋਸਟ ਮੈਨੂੰ ਲੱਗਦਾ ਇਹ ਹੀ ਵਿਲ ਬੀ ਲਾਈਕ ਸੈਲਿੰਗ 11 10 30 14 ਕਿੰਨੇ 36 40 ਸੱਚੀ holy damn let's go yeah let's go okay see you
ਮੈਨੂੰ ਨਹੀਂ ਲੱਗਦਾ ਅਸੀਂ ਦੁਬਾਰਾ ਵਾਪਸ ਆਵਾਂਗੇ ਮੋਟੋ ਸੋਸ਼ਲ 'ਤੇ। ਸੋ ਚਲੋ ਚੱਲੀਏ ਬਸ ਹੁਣ, ਠੀਕ ਹੈ। ਖਾਣਾ ਪੀਣਾ ਕੀਤਾ ਸੀ ਇੱਥੋਂ ਲੌਂਗ ਸਟਾਰ ਤੋਂ, ਬਹੁਤ ਹੀ ਵਧੀਆ ਖਾਣਾ ਸੀ, ਮਜ਼ਾ ਆ ਗਿਆ। ਐਂਡ ਹੁਣ ਚੱਲਦੇ ਹਾਂ ਸਿੱਧਾ, ਬਿਕੋਜ਼ ਆਲਰੇਡੀ ਲੇਟ ਹੋ ਚੁੱਕੇ ਹਾਂ। ਗੈਸ ਭਰਾਉਣੀ ਆ ਅਤੇ ਗੈਸ ਭਰਾ ਕੇ ਮੋਸਟਲੀ ਕੋਲ ਹਾਈਵੇ 'ਤੇ ਚੜਾਂਗੇ, ਥੋੜ੍ਹੀ ਦੇਰ ਰਾਈਡ ਕਰਾਂਗੇ ਹਾਈਵੇ 'ਤੇ, ਫਿਰ ਗੈਸ ਭਰਾਵਾਂਗੇ ਐਂਡ ਦੈਨ ਸਿੱਧਾ ਡਾਇਰੈਕਟਲੀ ਚੱਲਾਂਗੇ। ਸੋ ਹੁਣ ਦਾ ਪਲਾਨ ਇਹੀ ਆ ਕਿ ਡਾਇਰੈਕਟ ਬਸ ਗੈਸ ਭਰਾਵਾਂਗੇ, ਦੈਨ ਸਿੱਧਾ ਘਰ ਨੂੰ ਹੋਵਾਂਗੇ। ਐਂਡ ਸਿਰਫ ਅੱਜ ਦਾ ਵਲੌਗ ਇੰਨਾ ਹੀ ਸੀ। ਐਂਡ ਪ੍ਰੋਬਲੀ ਆਈ ਨੋ ਬਾਈਕ ਮੀਟ 'ਤੇ ਜ਼ਿਆਦਾ ਟਾਈਮ ਰੁਕੇ ਨਹੀਂ, ਕੁਛ ਹੈ ਵੀ ਨਹੀਂ ਸੀ ਉੱਥੇ ਜ਼ਿਆਦਾਤਰ। ਪਤਾ ਕੀ, ਕੋਈ ਨਾ ਕੋਈ ਫੰਕਸ਼ਨ ਹੈ, ਕੁਛ ਨਜ਼ਾਰਾ ਆਉਂਦਾ ਕਾਰ ਮੀਟ ਦੇ ਉੱਤੇ। ਕਾਰ ਮੀਟ ਦੇ ਜਦੋਂ ਬਾਈਕ ਮੀਟਸ ਹੁੰਦੇ ਨਾ, ਫਿਰ ਵੱਧ ਨਜ਼ਾਰਾ ਆਉਂਦਾ। ਇੰਨਾ ਕੁਛ ਹੈ ਵੀ ਨਹੀਂ ਸੀ, ਅਤੇ ਜਿੰਨਾ ਵੀ ਸੀ ਆਪਦਾ ਵਧੀਆ ਅਸੀਂ ਇੰਜੋਏ ਕੀਤਾ, ਬਹੁਤ ਵਧੀਆ ਆਪਦਾ ਟਾਈਮ ਪਾਸ ਕਰਕੇ। ਅਤੇ ਹੁਣ ਚੱਲੇ ਹਾਂ ਬਸ ਆਪਦਾ ਘਰ ਨੂੰ। ਐਂਡ ਹੋਪ ਸੋ ਤੁਹਾਨੂੰ ਵੀ ਵਲੌਗ ਪਸੰਦ ਆਇਆ ਹੋਣਾ। ਐਂਡ ਮੈਂ ਹਜੇ ਨਹੀਂ ਐਂਡ ਕਰਨ ਲੱਗਿਆ, ਥੋੜ੍ਹਾ ਰਾਈਡ ਕਰਦੇ ਹਾਂ ਉੱਥੇ ਤੱਕ। ਚੱਲੇ ਹਾਂ ਐਂਡ ਕਰਦੇ ਹਾਂ ਵਲੌਗ ਦਾ ਐਂਡ। ਸੋ ਮਿਲਦਾ ਤੁਹਾਨੂੰ ਮੈਂ ਇੱਕ ਬਹੁਤ ਹੀ ਵਧੀਆ ਜਿਹੇ ਵਲੌਗ ਦੇ ਵਿੱਚ। ਰਾਈਡ ਸੇਫ ਸੂਨ। ਇਸ ਤੋਂ ਬਾਈਕ ਦਾ ਵਲੌਗ ਤਾਂ ਸ਼ਾਇਦ ਹੀ ਆਵੇ, ਬਟ ਆਈ ਵਿਲ ਟਰਾਈ, ਕਿਉਂਕਿ ਇਸ ਤੋਂ ਬਾਅਦ ਠੰਡ ਹੋ ਜਾਣੀ ਹੈ, ਬਾਈਕ ਕੱਢਣ ਦਾ ਟਾਈਮ ਨਹੀਂ ਹੋਣਾ। ਐਂਡ ਪ੍ਰੋਬਲੀ ਜੇ ਅਗਲਾ ਵਲੌਗ ਆਊਗਾ ਵੀ ਤਾਂ ਆਪਾਂ ਮੋਸਟਲੀ ਇੱਕ ਥੋੜ੍ਹੇ ਗੈਜਟਸ ਬਾਰੇ ਲੈ ਕੇ ਆਵਾਂਗੇ। ਐਂਡ ਥੋੜ੍ਹਾ ਹੋਪਫੁਲੀ ਅਗਦੀ ਐਕਸਪੀਰੀਅੰਸ ਬਾਰੇ ਗੱਲ ਕਰਾਂਗੇ, CBR ਦਾ ਵੀ ਕਿੱਦਾਂ ਦਾ ਐਕਸਪੀਰੀਅੰਸ ਰਿਹਾ। ਐਂਡ ਮੇਕ ਸ਼ੋਰ ਟੂ ਸਬਸਕ੍ਰਾਈਬ, ਕਮੈਂਟ ਅਤੇ ਲਾਈਕ। ਐਂਡ ਮਿਲਦਾ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਜਿਹੇ ਵਲੌਗ ਦੇ ਵਿੱਚ। See you guys in my next vlog. Bye. Got time if you want me to freeze up. I know now I found the flow. I'ma need you.